हेलो फ्रेंड्स, अस्सलाम वालेकुम, वेलकम टू बैक माय न्यू व्लॉग। जेहड़े दोस्त मेरे चैनल पे नवे ने जल्दी जल्दी मेरे चैनल नू रेड बटन दबा के चैनल नू सब्सक्राइब कर देना, लाइक करन, शेयर करन, कमेंट करन। जिथे रहो खुश रहो, आबाद रहो, हंसते रहो, मुस्कुराते रहो। अज दा व्लॉग करने आ शुरू। दोस्तों तुहानू पता ही है, कल दे व्लॉग च मैं लिआंदे सी पौधे, ते अज मैं लैके जावांगा सुखचंद दा पौधा स्कूल, ते उत्थों फिर सर्टिफिकेट मिलेगा, क्योंकि उत्थों पौधा लाना है ते फिर सर्टिफिकेट मिलेगा। मैं लैके जाना पौधा ते उत्थों फिर सर्टिफिकेट लैके आने आ। उस तों अलावा पौधे तों अलावा सर्टिफिकेट लैके ते फिर मैं अगे जाना मानना वाला कॉलेज एक वारी, उत्थों फिर बुक्कां लैके आनियां ने। ते चलो चलने आ अज दा व्लॉग करने आ शुरू, ते लैके जाने पौधा स्कूले ते फिर सर्टिफिकेट लैने, फिर बुक्कां लैके वापस घर आवांगे। तो वेखने कि देर लगती है, की होंगे सारा कुछ। चलो जाने अज दा व्लॉग करने शुरू। दोस्तों मैं आ गया वहाँ, पौधा लैके स्कूले पौधा देने, लेकिन अंदर जाना अलाउ नहीं अब मैल, इस वास्ते मैं अंदर वीडियो नहीं बना सकता। हूँ जाने तो पौधा देने। दोस्तों असं लैके आए हैं सर्टिफिकेट स्कूलों, मैं तो हमार जाने पे हमारे नाले कॉलेज जिसे मैं दाखिला लैन उ जमा करा, हमार भी पाई के सड़ गया प्लग, तुम प्लग ठीक करावे फिर असं जावे। तुम वे खो कि होंगे किन्ने पैसे लगते हैं, हमारे बाइक अगर लैके जा रहा मैं बिल्कुल बलॉगिंग करा देखो कबूतर कि प्यारे ने, थले भी नहीं रोड उत्ते किसी ने दुकान बनाई उत्थे भी। हमारा तो काफ़ी ज़्यादा अगर चला गया, मैं पिछे ही हाँ। देखो सड़ गया धक्का लाव, तो अगर कोई दुकान भी नहीं आ दूर दूर तक। चल ठीक है, मैं धक्का ला वो चल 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 स्टार्ट कर। हूँ अभी जाने कल आलू के दोस्तों पैदल जा रहे हैं, कोई दुकान ही रास्ते जा रहे हो, ऐसा तो बंद ने या ऐसा तो खेत ही नहीं। मन हाले दूर है, पाँच दस किलोमीटर दूर, असं तुरते जावे हूँ। हमारा तो अगे अगे जान दे, हमारे को पुछने करो वे के बंदा तुरे पलाग खराब जी हुए। नहीं यार पता नहीं लगा हूँ, ये हादसा ही तो चलो हूँ पैदल जाने। कॉलेज हाँ सुपीरियर कॉलेज आया तुम ना, हाँ सुपीरियर कॉलेज सामने मन आला क्या मेन रोड जिंदी जा रहे हैं। ऐसा तो कोई नहीं है, धुप भी काफ़ी ज़्यादा है। हम हाथ बाइक लैके अगे जा रहे, धक्का लाया फिर भी नहीं स्टार्ट हुई। तो फाइनली एक दुकान मिल गई उपरली साइड पे, वो सामने हूँ असं टपा लगे हाँ। चल चल मोटरसाइकिल हूँ असं तो हूँ बाइक ठीक कराना पे, असं प्लग चाड़ा सड़ गया, ये लो पकड़ लो प्लग। शुक्र है इतने एक दुकान मिल गई है, आ कॉलेज के लागे जी इधर नाल ही कॉलेज है और सामने, तो उसी पल्ली साइड से हम आदमी नजर आई नाल ही दुकान है। तो उन्हें बाइक ठीक कराने फिर मिलने। दोस्तों बाइक ठीक हो गई है, हम किक मार के हाँ वेखो सिर्फ किन्ने रुपये लगे ने, 100 रुपया हाँ जी 100 रुपया लगा सिर्फ, हाँ जी। तो हम असं जाने कॉलेज फिर उन्होंने मिलेंगे। दोस्तों मैं गाँव वापस आ गया, हमार चला गया छड़ के, ते आ बुक्का लग जाने मैं, ते तस्वीर तस्वीर अपना जाने, तो फोटो कापी कराइया शना करते हैं हूँ, कह जाते कार्ड काफ़ी ज़्यादा धुप है, तो सुबह तो कॉलेज स्टार्ट हो जाएगा। दोस्तों मैं कार्ड आके रेस्ट की थोड़ी देर, लंबे पे आते उठ के इधर डेरे की तरफ आ गया वहाँ, तो डेरे की तरफ आया तुम मैं दसना कितनी देर लगी, सुबह 7 बजे तो गए सो 1 बजे वापस आए हाँ। कभी पहले अस गए स्कूल, उतो लिया सर्टिफिकेट बूटा दे के सारा कुछ किया, फिर अस गए कॉलेज, उत्थे फोटो कापी करानिया से होंगे, तो ब्लैट नहीं सी आती पी, तो फिर असी बुक्का ले लिया, फिर असी गए कॉलेज, उत्थे रे उतों आए वापस फरोज़ फरोज़ों, फिर फोटो कापियाँ कराइया तस्वीर खिचाइया, तो फिर वापस आए एक बजे वापस आए पूरे 1 बजे, 7 बजे गए सुबह, सारी दिहाड़ी उत्थे ला के आ गए हैं।
ਤੇ ਮੋਟਰਸਾਈਕਲ ਵੀ ਖਰਾਬ ਹੋ ਗਈ ਸੀ ਨਾ ਕੁਛ ਦੇਰ ਉੱਥੇ ਲੱਗ ਗਈ ਤੁਹਾਨੂੰ ਮੈਂ ਡੇਰੇ ਤੇ ਤੁਸੀਂ ਦੇਖ ਸਕਦੇ ਜੇ ਡੇਰੇ ਤਰਫ ਤੇ ਮੈਂ ਜਾਣਾ ਪਿਆ ਤੇ ਫਿਲਟਰ ਚੱਲਦਾ ਪਿਆ ਰਾਹ 'ਚ ਤੇ ਤੁਹਾਨੂੰ ਮੈਂ ਹੁਣ ਫਿਲਟਰ ਵਹਾਨਾ ਵਾਂ ਤੋਂ ਮੈਂ ਫਿਲਟਰ ਤੇ ਆਇਆ ਤੁਹਾਨੂੰ ਫਿਲਟਰ ਵਹਾਨਾ ਵਾਂ ਦੇਖੋ ਕਾਫੀ ਬਿਲਕੁਲ ਸਾਫ਼ ਪਾਣੀ ਦੋਸਤੋ ਤੂੰ ਮੈਂ ਆ ਗਿਆ ਮੈਂ ਫਿਲਟਰ ਤੋਂ ਮੂੰਹ ਤੂਸ਼ ਹੋ ਲਿਆ ਅਤੇ ਠੰਡਾ ਪਾਣੀ ਸੀ ਬਿਲਕੁਲ ਅਤੇ ਹੁਣ ਮੈਂ ਇੱਥੇ ਆ ਗਿਆ ਵਾਂ ਅੱਬੂ ਜੀ ਵੀ ਆਏ ਨੇ ਡੇਰੇ 'ਤੇ ਅੱਬੂ ਜੀ ਮੈਂ ਸਵਾਗ ਕਰਾਉਂਦੇ ਨੇ ਅੱਬੂ ਜੀ ਡੇਰੇ 'ਤੇ ਆਉਂਦੇ ਨੇ ਅਤੇ ਮੈਂ ਸਵਾਗ ਕਰਦੇ ਨੇ ਆਹ ਵੇਖੋ ਉਹ ਅੱਬੂ ਜੀ ਪਿੱਛੇ ਉੱਤੇ ਚੜੂ ਨੇ ਅਸੀਂ ਜਾਂਦੇ ਹਾਂ ਵੇਖੋ ਇੱਥੇ ਪਾਣੀ ਹੈ ਵੀ ਵੱਡੀ ਗੱਲ ਗਾ ਇੱਥੇ ਦੇ ਵੀ ਪਾਣੀ ਹੈ ਵੇ ਟੋਏ 'ਚ ਲਾ ਦਿਓ ਹੋਰ ਥੋੜ੍ਹਾ ਥੋੜ੍ਹਾ ਘੱਟ ਹੁੰਦਾ ਪਿਆ ਹੈ ਨਾ ਅੱਬੂ ਜੀ ਦੱਸਣਗੇ ਅੱਬੂ ਜੀ ਜਦੋਂ ਉਹਨਾਂ ਨੇ ਟੱਪੇ ਮਾਰੇ ਸੀ ਕਿੰਨੇ ਕੁ ਮਾਰੇ ਸੀ ਕਿ ਉੱਤੇ ਆ ਗਿਆ ਸੀ ਪਾਣੀ ਟੱਪੇ ਵਾਹਵਾ 8-7-8 ਟਰਾਲੇ ਜਿਹਾ ਮਾਰ ਕੱਢੀਆਂ ਨੇ ਇੱਥੋਂ ਤੋ ਫਾਲੀ ਪਾਣੀ ਨਿਕਲ ਆਇਆ ਹਾਂ ਉਹਨਾਂ ਆਖਿਆ ਵਿੱਚ ਕਸੂਈ ਵਾਲੇ ਜਾਣਾ ਉਹ ਕਸੂ ਤਾਂ ਨਿਕਲਿਆ ਨਾਲੇ ਪਾਣੀ ਸਿੰਮ ਪਿਆ ਥੱਲੇ ਫਿਰ ਉਹ ਗਿੱਲੇ ਹੋ ਗਏ ਨਾ ਟੱਪੇ ਅਤੇ ਫਿਰ ਉਹ ਛੱਡ ਗਏ ਸਹੀ ਹੁਣ ਕਸੂ ਗਿੱਲਾ ਹੋ ਗਿਆ ਅਤੇ ਅਗਰ ਉਹ ਹੋਰ ਮਾਰਦੇ ਤਾਂ ਪਾਣੀ ਉੱਤੇ ਆ ਜਾਣਾ ਸੀ ਨਾ ਪਾਣੀ ਉੱਤੇ ਤਾਂ ਨਹੀਂ ਆਉਣਾ ਪਾਣੀ ਵੱਧਦਾ ਜਾਣਾ ਟੋਏ 'ਚ ਟੋਏ 'ਚ ਵੱਧਦਾ ਜਾਣਾ ਸੀ ਹਾਂ ਅਤੇ ਹੁਣ ਇਹਦੇ ਅੰਦਰ ਕੋਈ ਜਾਵੇ ਤਾਂ ਹੁਣ ਇਹਦੇ ਉੱਤੇ ਪੋਲਾ ਥੱਲਿਓਂ ਜਿਹੜਾ ਅੰਦਰ ਜਾਵੇ ਦਲ ਦਲ ਜੀ ਬਣ ਗਈ ਇੱਕ ਨਾ ਵਿੱਚ ਬੰਦਾ ਖੋ ਵੀ ਸਕਦਾ ਜਾ ਵੀ ਥੱਲੇ ਨੂੰ ਜਾ ਸਕਦਾ ਹਾਂਜੀ ਜਿਹੜਾ ਅੰਦਰ ਜਾਏਗਾ ਪਾਣੀ ਦੇ ਸੁੰਮੇ ਬਣੇ ਹੋਏ ਨੇ ਨਾ ਨਿੱਕੇ ਨਿੱਕੇ ਸਿੰਮ ਦਾ ਪਾਣੀ ਅਤੇ ਜਿਹੜਾ ਅੰਦਰ ਜਾਏਗਾ ਅਤੇ ਉਹ ਫਿਰ ਥੱਲੇ ਨੂੰ ਮਿੱਟੀ ਖਿੱਚੇਗੀ ਸਕਦਾ ਥੱਲੇ ਹਾਂ ਮਿੱਟੀ ਅੰਦਰ ਖਿੱਚੇਗੀ ਤਦ ਵਾਸਤੇ ਖਤਰਨਾਕ ਕਿਸੇ ਨੇ ਕਿਸੇ ਅੰਦਰ ਨਹੀਂ ਸ਼ੀਲ ਨਹੀਂ ਸੀ ਹਾਂਜੀ ਜੋ ਪਾਣੀ ਲਾਇਆ ਸੀ ਅਤੇ ਟੋਇਆ ਪੂਰਿਆ ਪੋਲਾ ਸੀ ਹਾਂਜੀ ਉਹ ਇੰਨਾ ਇੰਨਾ ਖੁੱਭ ਗਿਆ ਸੀ ਉਹਨੂੰ ਬੜਾ ਮੁਸ਼ਕਿਲ ਕੱਢਿਆ ਹਾਂ ਯਾਦ ਆਇਆ ਸ਼ਕੀਲ ਭਾਈ ਨੂੰ ਇੰਨਾ ਇੰਨਾ ਪਾਣੀ ਪਾਣੀ ਦੇ ਅੰਦਰ ਚਲਾ ਗਿਆ ਸੀ ਮਤਲਬ ਕਿ ਜਿੱਥੋਂ ਪਾਣੀ ਨਿਕਲਿਆ ਸੀ ਨਾ ਇੰਨਾ ਇੰਨਾ ਫਿਰ ਉਹ ਖਿੱਚ ਕੇ ਕੱਢਿਆ ਸੀ ਅਤੇ ਹੋਰ ਪੈਲੀਆਂ ਪੂਲੀਆਂ ਚੱਕਰ ਮਾਰਨੇ ਆ ਮੂੰਜੀ ਵੇਖਦੇ ਆ ਡੇਰੇ 'ਤੇ ਆਉਣਾ ਚਾਹੀਦਾ ਕਿਉਂਕਿ ਫਸਲ ਪਿੱਛੇ ਚੱਕਰ ਮਾਰੇ ਬੰਦਾ ਅਤੇ ਫਸਲ ਵੀ ਰਾਜ਼ੀ ਹੋ ਜਾਂਦੀ ਹੈ ਕਿ ਮੇਰੇ ਪਿੱਛੇ ਆਉਂਦੇ ਨੇ ਮੇਰੇ ਮਾਲਕ ਅਤੇ ਤਦ ਵਾਸਤੇ ਹੁਣ ਤੁਹਾਨੂੰ ਮੈਂ ਆਪਣੀ ਫਸਲ ਵਹਾਨਾ ਵਾਂ ਮੂੰਜੀ ਐ ਵੀ ਕਪਿਲ ਵਹਾਨਾ ਵਾਂ ਪਾਣੀ ਵੇਖਦੇ ਕੀ ਹੋਇਆ ਕੀ ਸਭ ਬੰਦਾ ਪਿੱਛੇ ਆਉਂਦਾ ਰਹੇ ਪਤਾ ਲੱਗ ਜਾਂਦਾ ਕਿ ਪਾਣੀ ਖਤਮ ਹੋ ਗਿਆ ਕੱਲ੍ਹ ਪਾਣੀ ਲਾ ਲਾਂਗੇ ਅਗਰ ਕਿਸੇ ਨੇ ਆਉਣਾ ਹੀ ਨਹੀਂ ਉਹ ਪਿੱਛੇ ਪਾਣੀ ਖਤਮ ਰਹਿਣਾ ਲਾ ਕੇ ਉਹਨੂੰ ਭੁੱਲ ਜਾਣਾ ਮੂੰਜੀ ਨੂੰ ਅਤੇ ਫਿਰ ਉਹ ਫਸਲ ਨੂੰ ਭੁੱਲ ਜਾਵੇ ਫਲ ਵੀ ਨਹੀਂ ਦੇਣਾ ਫਿਰ ਉਹਨੇ ਆਹ ਵੇਖੋ ਪਾਣੀ ਅੰਦਰ ਹੈ ਵੀ ਅਜੇ ਅਤੇ ਮਾਸ਼ਾ ਅੱਲਾਹ ਦੇ ਕੋਲ ਹੱਸੇ ਤਾਂ ਠੀਕ ਜਾਂਦੀ ਅਤੇ ਠੀਕ ਹੀ ਜਾਵੇ ਅਤੇ ਹੁਣ ਅਸੀਂ ਦੂਜਾ ਵੀ ਕਹਿੰਦੇ ਆਹ ਤਾਇਆ ਅੱਬੂ ਨੇ ਪੱਠੇ ਲਾਏ ਨੇ ਜੀ ਦੋਸਤੋ ਜਦੋਂ ਪੱਠੇ ਲਾਏ ਸੀ ਨਾ ਸ਼ਕੀਲ ਭਾਈ ਨੇ ਛੱਟਾ ਦਿੱਤਾ ਸੀ ਅਤੇ ਉਦੋਂ ਬਾਰਿਸ਼ ਆ ਗਈ ਆਹ ਫੁੱਲ ਪਾਲੀ ਪਾਣੀ ਦੇ ਨਾਲ ਭੜੇ ਜੀ ਤੁਹਾਨੂੰ ਮਖਾਈ ਸੀ ਨਾ ਵੇਖ ਲਓ ਅਸੀਂ ਉਮੀਦ ਲਾਏ ਸੀ ਪੱਠੇ ਨਹੀਂ ਹੋਣੇ ਲੇਕਿਨ ਹੋ ਗਏ ਅਤੇ ਉਸ ਤੋਂ ਇਲਾਵਾ ਤਾਇਆ ਅੱਬੂ ਨੇ ਉੱਧਰ ਲਾਏ ਨੇ ਤਾਇਆ ਅੱਬੂ ਨੇ ਉਹਨਾਂ ਨੇ ਐਰਕ ਮੂੰਜੀ ਨਹੀਂ ਲਾਈ ਕਿਉਂਕਿ ਤਾਇਆ ਅੱਬੂ ਨੇ ਤਾਂ ਨਹੀਂ ਲਾਈ ਕਿਉਂਕਿ ਸਾਰੇ ਅੱਬੂ ਤਾਇਆ ਅੱਬੂ ਤਾਂ ਕੰਮ 'ਤੇ ਹੁੰਦਾ ਹੈ ਉਸ ਤੋਂ ਇਲਾਵਾ ਭਾਵਕਾਸ ਨੇ ਜੇ ਦੂਸਰੇ ਬਾਈ ਮਾਝ ਸਾਰੇ ਜਾਣੇ ਉਹ ਕੰਮ 'ਤੇ ਲੱਗੇ ਨੇ ਉਹ ਇੱਥੇ ਕੰਮ 'ਤੇ ਜਾਣ ਕੇ ਇੱਥੇ ਆਉਣ ਪਾਣੀ ਲਾਉਣ ਉਹਨਾਂ ਨੂੰ ਦੇਰ ਹੋ ਜਾਂਦੀ ਕੰਮ ਤੋਂ ਤਾਂ ਵਾਸਤੇ ਉਹਨਾਂ ਨੇ ਐਰਕੀ ਨਹੀਂ ਲਾਈ ਅਤੇ ਅੱਛਾ ਆਉਂਦੀ ਸਾਲ ਲਾਉਣ ਅਤੇ ਹੁਣ ਮੈਂ ਆਪਣੀ ਆਹ ਲਈ ਇੰਨਾ ਮੂੰਜੀ ਅਤੇ ਇਹਦੀ ਅਪਡੇਟ ਦਿੰਦੇ ਹਾਂ ਕੀ ਹੈ ਵੇਖੋ ਡੇਰੇ ਆਉਣ 'ਤੇ ਕੋਈ ਹੜਜ ਤਾਂ ਨਹੀਂ ਨਾ ਬੰਦਾ ਪਿੱਛੇ ਫੇਰਾ ਮਾਰ ਜਾਵੇ ਫਸਲ ਦੇ ਬਸ ਇਹੀ ਹੈ ਨਾ ਥੋੜ੍ਹੀ ਦੇਰ ਲੱਗ ਜਾਏਗੀ ਬੰਦਾ ਵਿਹਲਾ ਤਾਂ ਆ ਜਾਵੇ ਖੇਤਾਂ 'ਚ ਆ ਵੀ ਮਾਸ਼ਾਅੱਲਾ ਠੀਕ ਲੇਕਿਨ ਉਹ ਜਿਹੜੀ ਸੜੀ ਹੈ ਨਾ ਉੱਥੋਂ ਨੁਕਸਾਨ ਹੋਇਆ ਹੈ ਨੁਕਸਾਨ ਇਹ ਹੀ ਹੋਇਆ ਬਸ ਕਿ ਉਹ ਗਲਤੀ ਨਾਲ ਮਾਰ ਬੈਠੇ ਹਾਂ ਅਤੇ ਨੁਕਸਾਨ ਹੋ ਗਿਆ ਉੱਥੋਂ ਅਤੇ ਬੰਦਾ ਫੇਰਾ ਮਾਰ ਕੇ ਅਗਰ ਕਿਸੇ ਬੰਦਾ ਫੇਰਾ ਮਾਰ ਕੇ ਚਲਾ ਜਾਵੇ ਪੈਲੀ 'ਤੇ ਨਾਲੇ ਕੁਛ ਬੰਦੇ ਨੂੰ ਠੰਡੀ ਹਵਾ ਮਹਿਸੂਸ ਹੋ ਜਾਂਦੀ ਹੈ ਅਤੇ ਉੱਧਰ ਉਹ ਤਾਇਆ ਖਾਦ ਖਿਲਾਰਦਾ ਫਿਰ ਉੱਧਰ ਜਾਂਦਾ ਹੁਣ ਮੈਂ ਇੱਧਰ ਕਰੇਨ ਲੱਗੀ ਹੈ ਉਹ ਵਾਲੀ ਸਾਈਡ 'ਤੇ ਉਹ ਪਿੱਛੇ ਲੱਗੀ ਕਾਫੀ ਦੂਰ ਲੱਗੀ ਤੁਹਾਨੂੰ ਨਜ਼ਰ ਨਹੀਂ ਆਉਂਦੀ ਵੀ ਉਹ ਟਰਾਲੀਆਂ ਜਾਂਦੀਆਂ ਪਈਆਂ ਨੇ ਉਹ ਟਰਾਲੀ ਜਾਂਦੀ ਪਈ ਇੱਕ ਚਲੋ ਸਾਡੀ ਜਦੋਂ ਲੱਗੀ ਉਦੋਂ ਤੁਹਾਨੂੰ ਵਹਾ ਦਾਂਗੇ ਸਾਡੀ ਪਤਾ ਨਹੀਂ ਇੱਥੇ ਪੈਲੀ 'ਤੇ ਲੱਗਦੀ ਹੈ
ਜਦੋਂ ਨਾ ਮਿੱਟੀ ਦੀ ਰੂੜਾ ਧੁੰਦੀ ਲੈਣ ਆ ਜਾਂਦੇ ਨੇ ਫਿਰ ਬੰਦ ਕਰ ਦਿੰਦੇ ਨੇ ਪੱਠੇ ਵਾਲਿਆਂ ਨੂੰ ਅਤੇ ਉਹ ਪਿੱਛੇ ਤਾਜ਼ਾ ਖਾਦ ਖਿਲਾਰਦੇ ਪਏ ਉਹ ਪਿੱਛੇ ਛੱਟਾ ਦਿੰਦੇ ਪਏ ਖਾਦ ਨੂੰ ਅਤੇ ਇੱਧਰੋਂ ਵੀ ਠੀਕ ਹੈ ਪਾਣੀ ਇੱਧਰ ਵੀ ਦੋਸਤੋ ਤਾਂ ਨਹੀਂ ਹੋਈ ਕਿਉਂਕਿ ਇੱਧਰ ਵੀ ਅਸੀਂ ਉਸ ਸਪਰੇਅ ਵਾਲੀ ਮਾਰੀ ਸੀ ਤਾਂ ਵਾਸਤੇ ਨਹੀਂ ਹੋਈ ਚਲੋ ਹੁਣ ਇੱਥੇ ਹੀ ਮਾਰੀ ਸ਼ੁਕਰ ਇੰਨੀ ਮਾਰੀ ਹੈ ਅਤੇ ਲੇਕਿਨ ਅਗਰ ਅਸੀਂ ਪੂਰੀ ਪੈਲੀ 'ਚ ਮਾਰਦੇ ਫਿਰ ਹੋਣੀ ਨਹੀਂ ਸੀ ਤਾਇਆ ਬੂ ਨੇ ਨਾ ਪੂਰੀ ਪੈਲੀ 'ਚ ਮਾਰ ਦਿੱਤੀ ਗਲਤੀ ਦੇ ਨਾਲ ਉਹਨਾਂ ਦੀ ਹੋਈ ਨਹੀਂ ਅਤੇ ਪਹਿਲਾਂ ਤਾਇਆ ਬੂ ਨੇ ਮਾਰੀ ਨਾ ਪੂਰੀ ਪੈਲੀ 'ਚ ਅਤੇ ਜਿਹੜੀ ਬਚ ਗਈ ਅਤੇ ਉਹ ਅੱਬੂ ਜੀ ਨੇ ਕਿਹਾ ਸਾਨੂੰ ਦੇ ਦਿਓ ਅਸੀਂ ਮਾਰ ਲਈਏ ਘਾਹ ਸੜ ਜਾਏਗਾ ਤਾਇਆ ਬੂ ਨੇ ਤਾਂ ਸਾਰੀ ਮਾਰ ਲਈ ਨਾ ਸਾਡੇ ਬੜੀ ਥੋੜ੍ਹੀ ਜਿਹੀ ਰਹਿ ਗਈ ਸੀ ਅੱਬੂ ਜੀ ਨੇ ਕਿਹਾ ਅੱਧੇ ਥੋੜ੍ਹੀ ਬਚ ਗਈ ਇਹ ਸਾਨੂੰ ਦੇ ਦਿਓ ਅਸੀਂ ਵੀ ਮਾਰ ਲਈਏ ਚਲੋ ਵੀ ਉਹ ਮਾਰੀ ਉਹ ਘਾਹ ਦੀ ਬਜਾਏ ਪੂੰਜੀ ਸੜ ਗਈ ਚਲੋ ਹੁਣ ਜੋ ਕਿਸਮਤ 'ਚ ਨਹੀਂ ਸੀ ਉਹ ਨਹੀਂ ਮਿਲਣਾ ਜੇ ਅਗਰ ਕਿਸਮਤ 'ਚ ਹੁੰਦੀ ਨਾ ਤਾਂ ਮਿਲ ਜਾਣੀ ਸੀ ਹਰ ਹੀਲੇ ਮਿਲ ਜਾਣੀ ਸੀ ਲੇਕਿਨ ਕਿਸਮਤ 'ਚ ਨਹੀਂ ਸੀ ਉਹ ਸਾਡੇ ਤਾਂ ਵਾਸਤੇ ਅੱਬੂ ਜੀ ਉਹ ਆ ਗਏ ਨੇ ਅੱਜ ਮੈਂ ਮਸਵਾ ਕਰਦੇ ਪਏ ਨੇ ਸੁੱਖ ਚੈਨ ਦੀ ਤਾਂ ਮੈਂ ਘਰ ਵਾਪਸ ਜਾਣਾ ਪਿਆ ਇਹ ਸੀ ਮੇਰਾ ਅੱਜ ਦਾ ਵਲੋਗ ਉਮੀਦ ਕਰਨਾ ਤੁਹਾਨੂੰ ਪਸੰਦ ਆਇਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ ਲਾਈਕ ਕਰਿਓ ਸ਼ੇਅਰ ਕਰਿਓ ਕਮੈਂਟ ਕਰਿਓ ਜਿੱਥੇ ਰਹੋ ਖੁਸ਼ ਰਹੋ ਆਬਾਦ ਰਹੋ ਹੱਸਦੇ ਅਤੇ ਮੁਸਕਰਾਉਂਦੇ ਰਹੋ ਮਿਲਾਂ ਕਿਸੇ ਨੈਕਸਟ ਵਲੋਗ 'ਚ ਅਗਲੇ ਵਲੋਗ 'ਚ ਮੈਨੂੰ ਦਿਓ ਇਜਾਜ਼ਤ ਓਨੀ ਦੇਰ ਅੱਲਾ ਹਾਫਿਜ਼।